सोलर बहुत गल हुंदी है ना भी सोलर सिस्टम लगेगा घर भी लगते हैं सूँ दोनों ही दस्यो पैनल उ चाहे असी घर यूज कर लिए असी उन्होंने मोटर से कर सकते मकसद साडा बिजली पैदा कर सू बिजली पैदा करके देंगे सूरज ऊर्जा ना सू ग्रिड न कोई संबंध पैदा करने की लड़ा तो ये असी अपना एक परसनल सिस्टम बनाने जिदे असी बिजली पैदा करके अपने पंप न चला लें पानी की लड़ पूरी करते हैं तो हूँ देखो मौके की सरकार ने सारे बिजली फ्री कर रखी है तो यह फ्री वाला सिस्टम असी कि चिर चलावे माड़ा मोटा भी मैं पढ़िया लिखा तो मैनू भी परख नहीं होगी है ना वो बेचारे जिमीदार किमें पता लगेगा भी चंकी माड़ी चीज़ का इसलिए 25 साल की गरंटी दिंदी है कंपनी भी जे अज नवा पैनल 100% बिजली दिता तो 25 साल बाद 75% ही रहेगा ज़्यादातर उन्होंने इस लाइन के उत्ते काम करी जाते कि जी पुराना पैनल लियाओ लिया के किसान दे ला दो क्योंकि देखता देखो जी चमकदा ओमिया पालशा पुलशा मार के एक नंबर बनाए पे होंगे नवे नालों भी हो सकता वध चमकदे होण उह सत श्री अकाल जी सारिआं नूं अज असी मानसा दे विच बैठे हैं एक मोटर ते बैठे हैं ये मोटर जिहड़ी है यह सरकार द्वारा दिती जाती किसी बिजली तो नहीं रब द्वारा दिती जाती बिजली तो चल रही है जिवें कि बहुत सारिया मोटर चलदियाँ सोलर ते खास तौर पर सोलर ते गलबात करन दा जिहड़ा मकसद आ वो यही है कि वैसे तो फ्री बिजली है पंजाब दे विच पर एक कदों तक फ्री रहनी है जां फिर आपां किन्ना क उन्हां जिहड़ियां वड्डियां मोटरां तो पानी कढ के अपने खेतों के लावांगे बाकी होर सारिया गल्लां बातां जिहड़ियां सोलर का फायदा की है आपां नूं आने वाले समय के क्योंकि भविख इहदा ही है पंजाब दे विच देखा जाए तो हुण जिहड़ा सूरज का समय गर्मी का समा वो लगभग 8 महीनों तक चला गया सियालां दे विच भी जिहड़ी आ वो पहला ज़्यादा धुंद पैंदी हुंदी सी वो बहुत घट गई है तो बहुत फायदा आपां जिहड़े किसान है जां आम घरां वाले जिहड़े लोग आ वो भी लै सकदे आ अज साडे नाल सरबजीत सिंह सिद्धू है मतलब मैं भी सरबजीत सिंह सिद्धू हाँ मेरे नाल भी सरबजीत सिंह सिद्धू उन्होंने नाल गलबात करांगे इस सारे मुद्दे ते होर भी समझण की कोशिश करांगे सरकारां की सानू दे रही हैं की सबसिडी देणगियां जां दे रही हैं उन्हां बारे भी गलबात करांगे पहलां सत श्री अकाल भाई सत श्री अकाल भाई जी भाई थोड़े नाल गल्लां बातां करके बड़ियां गल्लां सीखण नूं मिलियां पहलां भी मैनूं इह जरूर दस्सिओ भी इह सोलर बहुत गल हुंदी है ना भी सोलर सिस्टम लगेगा घर भी लगते हैं सानू दोनों ही दस्यो यह असल चीज़ है कि है जो मोटर से लगता है सोलर वाला या जो घर लगता पहला मोटर वाले बारे दसो यह बई जी एक्चुअल दे विच सूरजी ऊर्जा तो आप बिजली पैदा कर बिजली पैदा करन दे लई सानू चाहिए होंगे सिलीकॉन के बने हुए सैल अच्छा जिन्हां नूं आप पैनल बोलते वो पैनल तो बिजली पैदा होंगी है जो सूरज की लाइट उन्होंने पैंदी है वो उस लाइट नूं बिजली दे विच बदल देंदे आ ते वो बिजली नूं आपां वरत सकदे आ चाहे आपां उहनूं घर दे विच वरत लईए ये कोई अलग नहीं भी आपां घर दे विच कोई होर पैनल लाईए ते मोटरां ते कोई अलग लगदा पैनल उही आ चाहे असी घर यूज कर लईए जां असी उहनां नूं मोटरां ते वरत लईए मकसद साडा बिजली पैदा करन दा तां इह सानूं बिजली पैदा करके देंदे आ सूरज ऊर्जा इहदे च ऐदां दा भी हुंदा ना भी उह जिहड़ा लोकां नूं शायद पता नहीं लग रिहा कि कईआं नूं भी ग्रिड नूं बिजली जांदी है जां सिद्धियां मोटर चलदियां जां बैटरियां लगदियां उहदे बारे दसो उहनां दे नाम जे भी रखे होणगे उह भी दस्सो हाँ जी बई जी ये बहुत वधिया सवाल आ तुहाडा क्योंकि एक्चुअल दे विच जिहड़ा घरां वाला सिस्टम आ उह सैपरेट आ मोटर नाल घर वाले जिहड़े छत वाले सिस्टम ने उह 3 कैटेगरी दे विच बणाए ने अच्छा एक हैगा जी ऑन ग्रिड सिस्टम जिहदे विच जिन्नी आपां बिजली पैदा करदे हां उह अपनी ग्रिड नूं चली जांदी है तो ग्रिड के बिजली अपनी कंपनसेट होंगी है यूनिट के नाल जिन्ने यूनिट आप पैदा करके ग्रिड नूं देते उन्ने यूनिट आप घर के फ्री ऑफ कॉस्ट वरत सकते हैं उहदा आपां नूं बिल नहीं आऊगा तो जे आप एक्सट्रा यूनिट देते तो वह अपने जमा हो जाएंगे अगले महीने के लिए तो यह सारा सिस्टम एक साल के लिए जमा होंगे तो 1 अक्टूबर नूं आके अपना सारा अकाउंट निल हो जाता दोबारे फिर अपना नवे तो अकाउंट शुरू होंगे गा दूसरा सिस्टम बई जी दे विच हैगा ऑफ ग्रिड सिस्टम जिहड़ा एक्चुअल दे विच बनाया गया सी रिमोट एरिया जिथे बिजली दा प्रबंध नहीं हाँ बिल्कुल जिथे बिजली पहुँची नहीं है उत्थे आपां बैटरी बैकअप जनरेट करते हैं
ਸੋਲਰ ਦੇ ਨਾਲ ਜਿਹੜੀ ਬਿਜਲੀ ਪੈਦਾ ਹੁੰਦੀ ਆ ਉਹ ਬੈਟਰੀਆਂ ਦੇ ਵਿੱਚ ਜਮ੍ਹਾਂ ਹੋ ਜਾਂਦੀ ਆ ਅਤੇ ਬੈਟਰੀਆਂ ਤੋਂ ਆਪਾਂ ਆਪਣੇ ਘਰ ਦੇ ਜਿੰਨੇ ਵੀ ਉਪਕਰਨ ਨੇ ਉਹ ਚਲਾਉਂਦੇ ਹਾਂ ਤਾਂ ਉਹਨੂੰ ਆਪਾਂ ਬੋਲਦੇ ਹਾਂ ਆਫ ਗ੍ਰਿਡ ਸਿਸਟਮ, ਜਿਹਦਾ ਗ੍ਰਿਡ ਨਾਲ ਕੋਈ ਜ਼ਰੂਰਤ ਨਹੀਂ ਪੈਂਦੀ ਆਪਾਂ ਨੂੰ ਸੰਬੰਧ ਬਣਾਉਣ ਦੀ। ਠੀਕ ਹੈ, ਔਨ ਗ੍ਰਿਡ ਦੇ ਲਈ ਆਪਾਂ ਨੂੰ ਅਪਰੂਵਲ ਲੈਣੀਆਂ ਪੈਂਦੀਆਂ, ਪਰ ਆਫ ਗ੍ਰਿਡ ਦੇ ਲਈ ਕੋਈ PSPCL ਦੀ ਅਪਰੂਵਲ ਦੀ ਲੋੜ। ਤੀਸਰਾ ਸਿਸਟਮ ਇਹ ਦੋਨਾਂ ਨੂੰ ਮਿਲਾ ਕੇ ਬਣਾਇਆ ਗਿਆ ਗਾ ਉਹ ਹੈਗਾ ਜੀ ਹਾਈਬ੍ਰਿਡ ਸਿਸਟਮ। ਅੱਛਾ, ਜਿਹਦੇ ਵਿੱਚ 70% ਜਿਹੜੀ ਸਾਡੀ ਪੈਦਾ ਕੀਤੀ ਬਿਜਲੀ ਆ ਉਹ ਗ੍ਰਿਡ ਨਾਲ ਸੰਬੰਧਿਤ ਹੁੰਦੀ ਹੈ, ਗ੍ਰਿਡ ਨੂੰ ਜਾਂਦੀ ਹੈ, 30% ਸਾਡੀ ਬੈਟਰੀ ਚਾਰਜ ਕਰਨ 'ਤੇ ਚਲੀ ਹੈ, ਤਾਂ ਉਸਨੂੰ ਅਸੀਂ ਹਾਈਬ੍ਰਿਡ ਸਿਸਟਮ। ਇਹ ਜਿਹੜੇ ਤਿੰਨੋਂ ਸਿਸਟਮ ਨੇ ਇਹ ਘਰਾਂ ਦੇ ਲਈ ਵਰਤੇ ਆ, ਪਰ ਜਿੱਥੋਂ ਤੱਕ ਗੱਲ ਆਉਂਦੀ ਆ ਖੇਤਾਂ ਵਾਲੀਆਂ ਮੋਟਰਾਂ ਦੀ ਐਗਰੀਕਲਚਰ ਸੈਕਟਰ ਦੀ, ਉੱਥੇ ਸਾਨੂੰ ਨਾ ਤਾਂ ਬੈਟਰੀਆਂ ਦੀ ਲੋੜ ਆ, ਉੱਥੇ ਨਾ ਸਾਨੂੰ ਗ੍ਰਿਡ ਨਾਲ ਕੋਈ ਸੰਬੰਧ ਪੈਦਾ ਕਰਨ ਦੀ ਲੋੜ ਆ, ਤਾਂ ਇਹ ਅਸੀਂ ਆਪਣਾ ਇੱਕ ਪਰਸਨਲ ਸਿਸਟਮ ਬਣਾਉਂਦੇ ਹਾਂ ਜਿਹਦੇ ਨਾਲ ਅਸੀਂ ਬਿਜਲੀ ਪੈਦਾ ਕਰਕੇ ਆਪਣੇ ਪੰਪ ਨੂੰ ਚਲਾ ਲੈਂਦੇ ਹਾਂ ਅਤੇ ਪਾਣੀ ਦੀ ਲੋੜ ਪੂਰੀ ਕਰਦੇ ਹਾਂ, ਅਤੇ ਆਉਣ ਵਾਲੇ ਸਮੇਂ ਲਈ ਇਹ ਬਹੁਤ ਵਧੀਆ ਸਿਸਟਮ। ਬਾਈ ਕਿੰਨੇ ਕੁ ਤੱਕ ਮੋਟਰ ਚੱਲ ਜਾਂਦੀ ਹੈ ਇਹਦੇ 'ਤੇ? ਦੇਖੋ, ਇਹ ਅਲੱਗ ਅਲੱਗ ਲੈਵਲ ਦੇ ਉੱਤੇ ਜਾ ਕੇ ਸਾਨੂੰ ਪੰਪ ਦਾ ਸਾਈਜ਼ ਬਦਲਣਾ ਪੈਂਦਾ। ਜੇ ਅਸੀਂ ਕਹੀਏ ਵੀ ਉੱਪਰਲੇ ਪਾਣੀਆਂ 'ਤੇ ਜਿੱਥੇ ਪਾਣੀ ਉੱਪਰ ਨੇ ਉੱਥੇ ਇਹ ਬਹੁਤ ਜ਼ਿਆਦਾ ਕਾਮਯਾਬ ਨੇ, ਉੱਥੇ ਪਾਣੀ ਜ਼ਿਆਦਾ ਕੱਢਦੀਆਂ ਨੇ। ਜਿੰਨਾ ਕੁ ਪਾਣੀ ਡੂੰਘਾ ਹੁੰਦਾ ਜਾਂਦਾ ਉੰਨਾ ਕੁ ਪੰਪ ਦਾ ਸਾਈਜ਼ ਵੱਡਾ ਕਰਨਾ ਪੈਂਦਾ ਅਤੇ ਉੰਨਾ ਕੁ ਪਾਣੀ ਦਾ ਡਿਸਚਾਰਜ ਘੱਟ ਜਾਂਦਾ। ਤਾਂ ਵੈਸੇ ਤਾਂ ਇਹ ਦੇਖਿਆ ਜਾਵੇ 150-200 ਫੁੱਟ ਤੱਕ ਵੀ ਸੋਲਰ ਦੀਆਂ ਮੋਟਰਾਂ ਅਸੀਂ ਚਲਾਉਂਦੇ ਹਾਂ ਤਾਂ ਉੱਥੇ ਵੀ ਕਾਮਯਾਬ ਨੇ, ਇਹ ਬਹੁਤ ਵਧੀਆ ਪਾਣੀ ਦਿੰਦੀਆਂ ਨੇ। ਅਤੇ ਇਹ ਨਾ ਪਿੱਛੇ ਜੇ ਸਰਕਾਰ ਨੇ ਵੀ ਕੀਤਾ ਸੀਗਾ, ਕਰਦੀਆਂ ਸਰਕਾਰਾਂ, ਪੰਜਾਬ ਸਰਕਾਰ ਦਾ ਕੀ ਰਵੱਈਆ ਬਈ ਇਹਦੇ 'ਤੇ ਅਤੇ ਕੇਂਦਰ ਦਾ ਕੀ ਹੈ, ਕਿਉਂਕਿ ਤੁਸੀਂ ਇਸ ਜਿਹੜਾ ਖਿੱਤਾ ਇਹਨੂੰ ਚੰਗੀ ਤਰ੍ਹਾਂ ਸਮਝਦੇ ਹੋ? ਦੇਖੋ, ਦੋਨੋਂ ਸਰਕਾਰਾਂ ਇਸ ਕਿੱਤੇ ਨੂੰ ਪ੍ਰਮੋਟ ਤਾਂ ਕਰ ਰਹੀਆਂ ਨੇ ਕਿ ਅਸੀਂ ਸੋਲਰੀ ਊਰਜਾ, ਜਿਹੜੀ ਸੂਰਜ ਦੀ ਊਰਜਾ ਉਹਨੂੰ ਵਰਤ ਲਈਏ। ਜਿਵੇਂ ਸੈਂਟਰ ਸਰਕਾਰ ਆ, ਕੇਂਦਰ ਵੱਲੋਂ ਵੀ ਵੱਖ ਵੱਖ ਸਮੇਂ 'ਤੇ ਸਾਨੂੰ ਪਾਲਿਸੀਆਂ ਦਿੱਤੀਆਂ ਜਾਂਦੀਆਂ ਨੇ। ਕ੍ਰਿਸ਼ੀ ਪੰਪ ਯੋਜਨਾ ਦਿੱਤੀ ਗਈ ਹੈਗੀ ਜਿਹਦੇ ਵਿੱਚ ਆਪਾਂ ਪੰਪ ਅਪਲਾਈ ਕਰਦੇ ਹਾਂ, ਪਰ ਪੰਜਾਬ ਦੇ ਵਿੱਚ ਮੇਰੇ ਧਿਆਨ 'ਚ ਹਜੇ ਤੱਕ ਕੋਈ ਆਇਆ ਨਹੀਂ ਜਿਹੜਾ ਲੱਗਿਆ ਹੋਵੇ ਉਸ ਯੋਜਨਾ ਦੇ ਤਹਿਤ, ਪਰ ਉਹ ਅਪਲਾਈ ਹੁੰਦੇ ਨੇ ਔਨਲਾਈਨ। ਅਤੇ ਸਬਸਿਡੀ ਹੈ? ਸਬਸਿਡੀ ਆ ਉਹਦੇ 'ਤੇ। ਇਸੇ ਤਰ੍ਹਾਂ ਪੰਜਾਬ ਸਰਕਾਰ ਵੀ ਸਮੇਂ ਸਮੇਂ 'ਤੇ ਮੋਟਰਾਂ ਕੱਢਦੀ ਰਹਿੰਦੀ ਆ ਸੋਲਰੀ ਊਰਜਾ ਦੀਆਂ, ਪਰ ਉਹਦੇ ਲਈ ਕੁਛ ਖਿੱਤਾ ਉਹਨਾਂ ਨੇ ਸਿਲੈਕਟ ਕੀਤਾ ਹੋਇਆ ਵੀ ਇੱਥੇ ਇੱਥੇ ਮੋਟਰਾਂ ਦੇਣੀਆਂ ਅਸੀਂ। ਜਿਵੇਂ 127 ਜ਼ੋਨ ਪਾਏ ਆ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਇਹ ਮੋਟਰਾਂ ਸਬਸਿਡੀ ਦੇ ਉੱਤੇ ਨਿਕਲਦੀਆਂ। ਬਾਕੀ ਸਾਡਾ ਡਾਰਕ ਜ਼ੋਨ ਆ ਜਿੱਥੇ ਸਰਕਾਰ ਕਹਿੰਦੀ ਹੈ ਵੀ ਧਰਤੀ ਦੇ ਹੇਠਲਾ ਪਾਣੀ ਡੂੰਘਾ ਚਲੇ ਗਿਆ, ਪਾਣੀ ਨੂੰ ਘੱਟ ਵਰਤੋਂ ਕਰੋ, ਇਸ ਲਈ ਉੱਥੇ ਸਰਕਾਰ ਇਹਨਾਂ 'ਤੇ ਸਬਸਿਡੀ ਨਹੀਂ ਦਿੰਦੀ। ਤਾਂ ਇਹਦੇ ਵਿੱਚ ਵੀ ਇਹਨਾਂ ਨੇ ਅੱਡੋ ਅੱਡੀ ਕੈਟੇਗਰੀ ਰੱਖ ਲਈਆਂ। ਜਿਹੜੇ 127 ਜ਼ੋਨ ਆ ਉੱਥੇ ਤਾਂ ਤੁਸੀਂ ਬੋਰਵੈਲ ਕਰਕੇ ਪੰਪ ਚਲਾ ਸਕਦੇ, ਜਿਹੜੇ ਡਾਰਕ ਜ਼ੋਨ ਨੇ ਉੱਥੇ ਸਰਕਾਰ ਕਹਿੰਦੀ ਵੀ ਤੁਸੀਂ ਫੁਹਾਰਾ ਸਿਸਟਮ 'ਤੇ ਸੋਲਰ ਦੀ ਮੋਟਰ ਲਾ ਲਓ, ਜਾਂ ਫਿਰ ਤੁਸੀਂ ਡ੍ਰਿਪ ਸਿਸਟਮ ਦੇ ਉੱਤੇ ਸੋਲਰ ਦੀ ਮੋਟਰ ਲਾ ਸਕਦੇ ਹੋ, ਨਹੀਂ ਤਾਂ ਫਿਰ ਕਿਸੇ ਨੇ ਪੌਂਡ ਦੇ ਵਿੱਚੋਂ ਪਾਣੀ ਚੱਕਣਾ ਉੱਥੇ ਵੀ ਸੋਲਰ ਦੀ ਮੋਟਰ ਨੂੰ ਲਾ ਸਕਦੇ ਹੋ, ਉਹਦੇ ਉੱਪਰ ਸਬਸਿਡੀ ਉਹ ਸਾਰੇ ਕਿਤੇ ਦਿੰਦੇ। ਬਿਲਕੁਲ ਬਈ ਯਾਰ, ਇੱਕ ਨਾ ਹੋਰ ਬੜਾ ਵੱਡਾ ਮੁੱਦਾ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਪੰਜਾਬ ਦਾ ਜਿਹੜਾ ਸਭ ਤੋਂ ਜ਼ਿਆਦਾ ਬੋਝ ਹੈ ਹੈ ਨਾ ਉਹ ਮੋਟਰਾਂ ਵਾਲੀ ਸਬਸਿਡੀ 'ਤੇ ਹੈ। ਹੁਣ ਤਾਂ ਘਰਾਂ ਵਾਲੀ ਵੀ ਜੀਰੋ ਹੋ ਗਈ ਹੈ ਨਾ। ਬਹੁਤ ਸਾਰੇ ਜਦੋਂ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਨਾ, ਮੈਂ ਪਿੰਡਾਂ 'ਚ ਜਾਂਦਾ ਤਾਂ ਪਤਾ ਨਹੀਂ ਕਿਉਂ ਇਹ ਲੋਕ ਇੰਨੇ ਆਪਣੇ ਉਹ ਕਰਦੇ ਆ ਵੀ ਇਹੋ ਜਿਹੇ ਨਹੀਂ ਹੈਗੇ ਵੀ ਉਹ ਕਹਿੰਦੇ ਵੀ ਸਾਨੂੰ ਜੀਰੋ ਦਿਓ। ਬਹੁਤ ਸਾਰੇ ਲੋਕ ਮੈਨੂੰ ਮਿਲਦੇ ਆ ਕਹਿੰਦੇ ਯਾਰ ਕੁਛ ਨਾ ਕੁਛ ਤਾਂ ਬਿੱਲ ਹੋਣਾ ਚਾਹੀਦਾ, ਘਰਾਂ ਦਾ ਵੀ ਕਹਿੰਦੇ ਲੋਕ ਹੈ ਨਾ। ਅਤੇ ਉਸ ਹਿਸਾਬ ਨਾਲ ਜੇਕਰ ਸਰਕਾਰ ਇਹ ਜਿਹੜੇ ਉਹ ਹੈਗੇ ਆ ਸੋਲਰ ਸਿਸਟਮ ਹੈ ਇਹ ਇਹਦੇ ਉੱਤੇ ਮੋਟਰਾਂ 'ਤੇ ਲਾਵੇ ਤਾਂ ਫਿਰ ਉਹ ਜਿਹੜਾ ਤੁਹਾਡਾ ਗ੍ਰਿਡ ਵਾਲਾ ਔਨ ਗ੍ਰਿਡ ਵਾਲਾ ਸਿਸਟਮ ਹੈ ਉਹ ਮੇਲਾ ਦਾ ਮਾੜਾ ਮੋਟਾ ਮਸਲਾ ਹੱਲ ਨਹੀਂ ਹੋ ਜਾਊਗਾ? ਬਹੁਤ ਵੱਡਾ ਮਸਲਾ ਹੱਲ ਹੋ ਜਾਊਗਾ ਬਾਈ ਜੀ, ਬਹੁਤ ਸੋਹਣੀ ਗੱਲ ਕੀਤੀ ਹੈ ਤੁਸੀਂ। ਕਿਉਂਕਿ ਜਦੋਂ ਸਾਡੇ ਐਗਰੀਕਲਚਰ ਸੈਕਟਰ ਨੂੰ ਬਿਜਲੀ ਫ੍ਰੀ ਹੋਈ ਉਸ ਟਾਈਮ ਬੜੇ ਇਹਦੇ 'ਤੇ ਸਵਾਲ ਚੁੱਕੇ ਗਏ ਵੀ ਜੀ ਕਿਸਾਨਾਂ ਨੂੰ ਬਿਜਲੀ ਫ੍ਰੀ ਕਿਉਂ ਦਿੱਤੀ ਜਾ ਰਹੀ ਹੈ, ਹੋਰ ਬੜੇ ਵਰਗ ਨੇ ਉਹਨਾਂ ਨੂੰ ਕਿਉਂ ਨਹੀਂ? ਤਾਂ ਹੁਣ ਦੇਖੋ ਮੌਕੇ ਦੀ ਸਰਕਾਰ ਨੇ ਸਾਰਿਆਂ ਨੂੰ ਬਿਜਲੀ ਫ੍ਰੀ ਕਰ ਰੱਖੀ ਹੈ, ਤਾਂ ਇਹ ਫ੍ਰੀ ਵਾਲਾ ਸਿਸਟਮ ਅਸੀਂ ਕਿੰਨਾ ਕੁ ਚਿਰ ਚਲਾਵਾਂਗੇ? ਇਹ ਸੋਚਣ ਵਾਲੀ ਗੱਲ ਆ। ਕੋਈ ਚੀਜ਼ ਅਸੀਂ ਖਰੀਦਦੇ ਹਾਂ, ਕੋਲਾ ਖਰੀਦਦੇ ਹਾਂ, ਬਿਜਲੀ ਖਰੀਦਦੇ ਹਾਂ, ਉਹਨੂੰ ਫ੍ਰੀ ਕਿਵੇਂ ਦੇਵਾਂਗੇ? ਨਹੀਂ ਦੇ ਸਕਦੇ। ਤਾਂ ਇਹ ਸੋਲਰ ਵਾਲਾ ਸਿਸਟਮ ਬਹੁਤ ਵਧੀਆ ਬਦਲ ਆ, ਜੇ ਅਸੀਂ ਜਿੰਨੀਆਂ ਸਾਡੀਆਂ ਮੋਟਰਾਂ ਨੇ ਉਹਨਾਂ ਨੂੰ ਸੋਲਰ 'ਤੇ ਕਰਕੇ ਅਤੇ ਉਹਨਾਂ ਨੂੰ ਗ੍ਰਿਡ ਨਾਲ ਜੋੜ ਦਈਏ ਤਾਂ ਜਿੰਨਾ ਸਮਾਂ ਮੋਟਰ ਚੱਲੂਗੀ ਉਹ ਤਾਂ ਬਿਜਲੀ ਵਰਤੀ ਗਈ, ਜਿੰਨਾ ਟਾਈਮ ਮੋਟਰ ਨਹੀਂ ਚੱਲਦੀ ਉਹ ਬਿਜਲੀ ਪੈਦਾ ਕਰਕੇ ਗ੍ਰਿਡ ਨੂੰ ਦਊਗਾ ਅਤੇ ਉਹ ਸਿਸਟਮ ਜਿਹੜਾ ਹੈ ਗ੍ਰਿਡ ਨੂੰ ਅਪਗ੍ਰੇਡ ਕਰ ਦੂਗਾ, ਉਹਨਾਂ ਕੋਲ ਬਿਜਲੀ ਸਰਪਲਸ ਹੋਜੂ, ਸਾਨੂੰ ਜਿਹੜਾ ਪੈਸਾ ਸਾਡਾ ਬਿਜਲੀ ਖਰੀਦਣ 'ਤੇ ਲੱਗਦਾ ਉਹ ਵੱਧ ਸਕਦਾ ਸਰਕਾਰ ਦਾ, ਅਤੇ ਸਰਕਾਰ ਇਹਦੇ ਨਾਲ ਸਾਡਾ ਕਿਤੇ ਹੋਰ ਕੰਮ ਚਲਾ ਦੇਗੀ। ਨਾਲ ਦੀ ਨਾਲ ਸੋਲਰ ਦੇ ਨਾਲ ਜਿਹੜੀ ਬਿਜਲੀ ਪੈਦਾ ਹੁੰਦੀ ਆ
ਉਹਦੀ ਜਿਹੜੀ ਪ੍ਰੋਡਕਸ਼ਨ ਆ ਉਹ ਵੀ ਐਕੂਰੇਸੀ ਦੇ ਵਿੱਚ ਆਉਂਦੀ ਹੈ। ਇਹ ਨਹੀਂ ਹੈ ਕਿ ਉਹਦੀ ਵੋਲਟੇਜ ਘਟੀ ਆ, ਨਹੀਂ, ਉਹਦੀ ਪ੍ਰੋਪਰ ਵੋਲਟੇਜ ਮਿਲਦੀ ਹੈ। ਤਾਂ ਇਹਦੇ ਨਾਲ ਅਸੀਂ ਸਾਰੇ ਡਿਵਾਈਸ ਨੂੰ ਵੀ ਬਚਾ ਸਕਦੇ ਹਾਂ। ਬਈ ਬਹੁਤ ਸਾਰੀ ਜਗ੍ਹਾ 'ਤੇ ਤਾਂ ਮੈਂ ਦੇਖਿਆ ਰਾਜਸਥਾਨ ਦੇ ਵਿੱਚ ਵੀ ਉਹਨਾਂ ਨੇ ਕਮਾਈ ਲਈ ਲਾਇਆ ਹੋਇਆ ਚੁੱਲ੍ਹ ਸਿਸਟਮ। ਇਹ ਬਹੁਤ ਵਧੀਆ ਇੱਕ ਕਮਾਈ ਦਾ ਸਾਧਨ ਆ। ਰਾਜਸਥਾਨ ਦੇ ਵਿੱਚ ਐਕਚੁਅਲ ਦੇ ਵਿੱਚ ਵੱਡੇ ਪਲਾਂਟ ਬਹੁਤ ਜ਼ਿਆਦਾ ਨੇ, ਮੈਗਾਵਾਟ ਪਲਾਂਟ। ਉਹਦਾ ਇੱਕ ਕਾਰਨ ਆ ਵੀ ਉੱਥੇ ਜਿਹੜੀ ਜ਼ਮੀਨ ਆ ਉਹ ਸਸਤੀ ਸਾਨੂੰ ਉਪਲਬਧ ਹੋ ਜਾਂਦੀ ਆ, ਘੱਟ ਠੇਕੇ ਦੇ ਉੱਤੇ ਜਾਂ ਪਟੇਨਾਮੇ ਦੇ ਉੱਤੇ ਸੌਖੀ ਘੱਟ ਪੈਸੇ 'ਚ ਮਿਲ ਜਾਂਦੀ। ਜੇ ਅਸੀਂ ਉੱਨਾ ਰਕਬਾ ਪੰਜਾਬ ਦੇ ਵਿੱਚ ਲੈਣਾ ਹੋਵੇ ਤਾਂ ਬਹੁਤ ਮੁਸ਼ਕਲ। ਤਾਂ ਇਸ ਕਰਕੇ ਉੱਥੇ ਇਹ ਮੈਗਾਵਾਟ ਪਲਾਂਟ ਲੱਗੇ ਹੋਏ ਨੇ। ਸਾਡੇ ਜ਼ਮੀਨ ਦਾ ਠੇਕਾ ਬਹੁਤ ਜ਼ਿਆਦਾ ਹੈ ਜਿਹਦੇ ਕਰਕੇ ਇਹ ਪੋਸੀਬਲ ਨਹੀਂ ਹੈਗਾ, ਕੰਪਨੀਆਂ ਨੂੰ ਉਨਾ ਬਚਣਾ ਨਹੀਂ ਹੈ ਕਿਉਂਕਿ ਇਸ ਲਈ ਇੱਥੇ ਉਹ ਕੰਪਨੀਆਂ ਨਹੀਂ ਆਉਂਦੀਆਂ ਐਡੇ ਵੱਡੇ ਪਲਾਂਟ ਲਾਉਣ। ਬਈ ਇਸ ਏਰੀਏ ਦੀ ਗੱਲ ਕਰੀਏ ਤਾਂ ਜਿੱਥੋਂ ਤੱਕ ਤੁਸੀਂ ਪਹੁੰਚ ਕਰਦੇ ਹੋ, ਤੁਸੀਂ ਕਿਸਾਨਾਂ ਨੂੰ ਵੀ ਮਿਲਦੇ ਹੋਵੋਗੇ, ਹੋਰ ਵੀ ਜਿਹੜੇ ਘਰਾਂ ਵਾਲੇ ਉਹਨਾਂ ਨੂੰ ਵੀ ਮਿਲਦੇ ਹੋ, ਉਹਨਾਂ ਦਾ ਕੀ ਨਜ਼ਰੀਆ ਹੈ ਜਿਹੜੀ ਆਪਣੇ ਸੋਲਰ ਵਾਲੀਆਂ ਮੋਟਰਾਂ ਦਾ? ਕਿਸਾਨਾਂ ਦਾ ਨਜ਼ਰੀਆ ਬਹੁਤ ਪੋਜ਼ਿਟਿਵ ਆ ਇਸ ਨੂੰ ਲੈ ਕੇ। ਪਿਛਲੇ 2 ਸਾਲਾਂ ਤੋਂ ਦੇਖਿਆ ਜਾਵੇ ਕਿਸਾਨਾਂ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ। ਉਹਦੇ ਕਈ ਕਾਰਨ ਨੇ, ਉਹਨਾਂ 'ਚ ਇੱਕ ਵੱਡਾ ਕਾਰਨ ਇਹ ਹੈ ਵੀ ਬਿਜਲੀ ਵਾਲੀਆਂ ਮੋਟਰਾਂ ਦੇ ਕਨੈਕਸ਼ਨ ਮਿਲਣੇ ਬੰਦ ਹੋ ਗਏ ਕਿਸਾਨਾਂ ਨੂੰ, ਕਿਉਂਕਿ ਸਾਡਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ। ਸਰਕਾਰ ਵੀ ਨਹੀਂ ਚਾਹੁੰਦੀ ਵੀ ਇਸ ਤਰ੍ਹਾਂ ਦੇ ਕਨੈਕਸ਼ਨ ਦਿੱਤੇ ਜਾਣ, ਅਤੇ ਕਿਸਾਨੀ ਦੇ ਲਈ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਦੇਖੀਏ ਨਹਿਰਾਂ ਦੇ ਵਿੱਚ ਪਾਣੀ ਵੀ ਘੱਟ ਚੁੱਕਿਆ ਸਾਡਾ, ਅਤੇ ਪਾਣੀ ਦੀ ਪੂਰਤੀ ਦੇ ਲਈ ਕਿਸਾਨ ਸੋਲਰ ਵੱਲ ਨੂੰ ਜ਼ਰੂਰ ਆਏ ਨੇ। ਪਰ ਇਹਦਾ ਇੱਕ ਡਰੋਬੈਕ ਸਾਨੂੰ ਇੱਥੇ ਦੇਖਣ ਨੂੰ ਜ਼ਰੂਰ ਮਿਲਿਆ ਵੀ ਜਿਹੜਾ ਸੈਕਟਰ ਇਹਦੇ ਵੱਲ ਨੂੰ ਝੁਕਿਆ ਗਾ ਉੱਥੇ ਮਾਰ ਪਈ ਆ। ਇੱਕ ਤਾਂ ਰੇਟ ਦੀ, ਇਹਦੇ ਰੇਟ ਜ਼ਿਆਦਾ ਹੋਣ ਕਰਕੇ ਕਿਸਾਨ ਥੋੜ੍ਹਾ ਜਿਹਾ ਡਰ ਜਾਂਦੇ ਨੇ, ਕਈ ਅਫੋਰਡ ਵੀ ਨਹੀਂ ਕਰ ਸਕਦੇ, ਨਹੀਂ ਲਵਾਉਂਦੇ, ਉਹਨਾਂ ਨੂੰ ਰੁਕਣਾ ਪੈਂਦਾ। ਜਾਂ ਦੂਸਰਾ ਗੱਲ ਹੈਗਾ ਜੀ ਚੋਰੀ ਦਾ, ਇਹ ਸੈਕਟਰ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਵਧੀਆਂ, ਜਿਹਦੇ ਕਰਕੇ ਕਿਸਾਨ ਡਰੇ ਹੋਏ ਨੇ। ਪਰ ਕਿਸਾਨਾਂ ਦਾ ਦਿਲ ਬੜਾ ਕਰਦਾ ਵੀ ਲਵਾ ਲਈਏ ਅਸੀਂ। ਬਹੁਤ ਲੋਕ ਸਾਨੂੰ ਕੰਟੈਕਟ ਕਰਦੇ ਨੇ ਵੀ ਬਈ ਜੀ ਇਹ ਅਸੀਂ ਲਵਾ ਤਾਂ ਲਈਏ, ਪਰ ਕਾਰਨ ਇਹ ਆ ਵੀ ਅਸੀਂ ਡਰਦੇ ਹਾਂ ਵੀ ਚੋਰੀ ਨਾ ਹੋ ਜੇ। ਤਾਂ ਕਿਤੇ ਨਾ ਕਿਤੇ ਅਗਰ ਇਸ ਦੀ ਸਿਕਿਉਰਿਟੀ ਪ੍ਰਸ਼ਾਸਨ ਵੱਲੋਂ ਥੋੜ੍ਹੀ ਜਿਹੀ ਪੁਖਤਾ ਕੀਤੀ ਜਾਵੇ ਫਿਰ ਇਹਦੇ ਵੱਲ ਨੂੰ ਜਾ ਸਕਦੇ ਹਾਂ ਅਸੀਂ, ਸਾਨੂੰ ਦੂਜੀ ਬਿਜਲੀ ਤੋਂ ਨਿਰਭਰਤਾ ਘੱਟ ਜਾਏਗੀ। ਬਈ ਮਹਿੰਗਾਈ ਮਹਿੰਗਾ ਕਾਹਤੋਂ ਇਹ, ਕਿਉਂਕਿ ਇਹ ਚੀਜ਼ 'ਤੇ ਜਿਵੇਂ ਸਿਲੀਕੋਨ, ਮੈਂ ਸਮਝ ਗਿਆ ਤੁਹਾਡੀ ਗੱਲ, ਉਹਦੇ ਕਰਕੇ ਮਹਿੰਗਾ ਹੋ ਸਕਦਾ। ਜੇ ਤੁਸੀਂ ਕਹਿੰਦੇ ਪਿਛਲੇ ਦਿਨਾਂ ਦੇ ਵਿੱਚ ਵਧਿਆ ਹੈ ਤਾਂ ਕਿਉਂ ਵੱਧ ਗਿਆ ਇਹ, ਕਿ ਵੀ ਆਪਣੇ ਕੋਲ ਸਿਲੀਕੋਨ ਘੱਟ ਹੈ ਜਾਂ ਕੋਈ ਹੋਰ ਚੱਕਰ? ਕਾਰਨ ਆ ਜੀ, ਸਾਡੇ ਕੋਲ ਜਿਹੜਾ ਇਹਦਾ ਰੋ ਮਟੀਰੀਅਲ ਆ, ਜਿਵੇਂ ਆਪਾਂ ਸਿਲੀਕੋਨ ਦੀ ਗੱਲ ਕੀਤੀ, ਇਹ ਇਕੱਲੇ ਸਿਲੀਕੋਨ ਨੂੰ ਪਿਊਰੀਫਿਕੇਸ਼ਨ ਦੇ ਉੱਤੇ ਬੜਾ ਪੈਸਾ ਲੱਗਦਾ। ਸਾਡੇ ਕੋਲ ਉਹਦੀ ਰਿਫਾਈਨਮੈਂਟ ਦਾ ਕੋਈ ਪ੍ਰੋਸੈਸ ਨਹੀਂ ਹੈਗਾ। ਅਸੀਂ ਜਿਹੜਾ ਸੈੱਲ ਆ ਉਹ ਬਣਾਉਣ ਦੇ ਲਈ ਹਜੇ ਤੱਕ ਇੰਨੇ ਕਾਬਲ ਨਹੀਂ ਹੋਏ ਕਿ ਅਸੀਂ ਉਹਨੂੰ ਪਿਊਰੀਫਾਈ ਕਰਕੇ ਉਹ ਸੈੱਲ ਪ੍ਰੋਡਕਸ਼ਨ ਦੇ ਕਾਬਲ ਬਣਾ ਲਈਏ। ਹੁਣ ਤਾਂ ਕੀਤਾ ਜਾ ਰਿਹਾ ਇਸ ਪ੍ਰੋਸੈਸ ਨੂੰ, ਬੜੇ ਥੋੜ੍ਹੇ ਲੈਵਲ 'ਤੇ ਕੀਤਾ ਜਾ ਰਿਹਾ, ਵੱਡੇ ਪੱਧਰ 'ਤੇ। ਅਸੀਂ ਡਿਪੈਂਡ ਹਾਂ ਬਾਹਰਲੇ ਦੇਸ਼ਾਂ 'ਤੇ, ਜਿਵੇਂ ਚਾਈਨਾ, ਸਾਊਥ ਕੋਰੀਆ, ਜਪਾਨ। ਤਾਂ ਸਾਡੀਆਂ ਸਾਰੀਆਂ ਕੰਪਨੀਆਂ ਜ਼ਿਆਦਾਤਰ ਉੱਥੋਂ ਸੈੱਲ ਮੰਗਾਉਂਦੀਆਂ ਨੇ ਅਤੇ ਇੱਥੇ ਉਸਦੀ ਮੈਨੂਫੈਕਚਰਿੰਗ ਅਸੈਂਬਲੀ ਕਰ ਦਿੰਦੀਆਂ ਇਕੱਲੇ। ਤਾਂ ਇਸ ਕਰਕੇ ਬਾਹਰੋਂ ਮੰਗਾਉਂਦੇ ਹਾਂ ਤਾਂ ਉਹ 'ਤੇ ਕਸਟਮ ਡਿਊਟੀ ਟੈਕਸ ਲੱਗ ਜਾਂਦਾ, ਜਿਹਦੇ ਕਰਕੇ ਇਹਦੀ ਕੋਸਟ ਉੱਪਰ ਜਾ ਰਹੀ ਹੈ। ਬਾਕੀ ਕਰੋਨਾ ਕਾਲ ਦੇ ਦੌਰਾਨ ਜਿਹੜਾ ਵਪਾਰ ਦੇ ਉੱਤੇ ਅਸਰ ਪਿਆ ਇਹਦੇ 'ਤੇ, ਉਹਦੇ ਕਰਕੇ ਮਹਿੰਗਾਈ ਜ਼ਰੂਰ ਉੱਪਰ ਗਈ। ਬਈ ਜਿਵੇਂ ਇੱਕ ਪਾਸੇ ਤਾਂ ਸਰਕਾਰ ਇਹਦੇ 'ਤੇ ਸਬਸਿਡੀ ਦੇ ਰਹੀ ਹੈ, ਇੱਕ ਪਾਸੇ ਇਹਦੇ 'ਤੇ ਟੈਕਸ ਵੀ ਬਹੁਤ ਜ਼ਿਆਦਾ। ਹਾਂ, ਇਹ ਸੋਚਣ ਵਾਲੀ ਗੱਲ ਆ ਵੀ ਜੇ ਸਰਕਾਰਾਂ ਚਾਹੁਣ ਇਸ ਨੂੰ ਲੋਕਾਂ ਦੇ ਅਪਰੋਚ 'ਚ ਲੈ ਕੇ ਆਉਣ, ਇਹਦੇ ਉੱਤੇ ਟੈਕਸ ਨੂੰ ਘਟਾਇਆ ਜਾਵੇ ਤਾਂ ਕਿ ਇਹਦਾ ਰੇਟ ਹੋਰ ਘੱਟ ਸਕੇ। ਅਤੇ ਇਹਨਾਂ ਟੈਕਸ ਨੂੰ ਕਿੰਨਾ ਟੈਕਸ ਹੈ? ਦੇਖੋ ਜੀ, ਪਹਿਲਾਂ ਇਹ 5% GST ਦੇ ਉੱਤੇ ਆਉਂਦਾ ਸੀ, ਹੁਣ ਇਹਦੇ ਉੱਪਰ 12% GST ਹੋ ਗਿਆ। ਅਤੇ ਪਿਛਲੇ ਸਾਲ ਜਿਹੜੀਆਂ ਮੋਟਰਾਂ ਦਾ GST 12% ਤੋਂ ਵੱਧ ਕੇ 18% ਦੀ ਸਲੈਬ 'ਚ ਚਲੇ ਗਿਆ, ਜਿਹਦੇ ਕਰਕੇ ਇਹਦੇ ਪ੍ਰਾਈਜ਼ ਬੜੇ ਉੱਪਰ ਚਲੇ ਗਏ। ਹੁਣ ਜਿਹੜਾ ਸਟਰਕਚਰ ਤਿਆਰ ਹੁੰਦਾ ਉਹਦੀ ਗੈਲਵੇਨਾਈਜੇਸ਼ਨ ਹੁੰਦੀ ਹੈ ਲੋਹੇ ਦੀ, ਤਾਂ ਲੋਹੇ ਦਾ ਰੇਟ ਵੀ ਪਿਛਲੀ ਵਾਰ ਬੜਾ ਉੱਪਰ ਗਿਆ, ਜਿਹਦੇ ਕਰਕੇ ਪੂਰੀ ਮੋਟਰ ਦਾ ਜਾਂ ਪੂਰੇ ਸਿਸਟਮ ਦੀ ਕੋਸਟ ਆ ਉਹ ਬੜੀ ਉੱਪਰ ਚਲੀ ਗਈ, ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀ ਨਜ਼ਰ ਆਉਂਦੀ ਹੈ ਕਿਤੇ ਨਾ ਕਿਤੇ। ਬਿਲਕੁਲ, ਪਰ ਜੇ ਸਰਕਾਰ ਇਹੋ ਜਿਹੀਆਂ ਕੋਈ ਲੈ ਕੇ ਆਵੇ ਪਲਾਨ ਜਿਹਦੇ ਵਿੱਚ ਸਬਸਿਡੀ ਮਿਲੇ ਤਾਂ ਲੋਕ ਮਤਲਬ ਨੇੜੇ ਜਾ ਸਕਦੇ ਆ। ਬਿਲਕੁਲ, ਲੋਕ ਇਸ ਬਾਰੇ ਸੋਚਦੇ ਬਹੁਤ ਆ, ਤਾਂ ਸਰਕਾਰਾਂ ਨੂੰ ਵੀ ਫਾਇਦਾ ਹੋਏਗਾ, ਦੇਸ਼ ਨੂੰ ਵੀ ਫਾਇਦਾ ਹੋਏਗਾ, ਕਿਸਾਨੀ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ। ਬਈ ਖਾਸ ਤੌਰ ਦੇ ਉੱਤੇ ਜਿਵੇਂ ਕਿ ਇਹ ਮੰਡੀ ਹੈ, ਪਿਛਲੇ ਕੁਛ ਕੁ ਸਾਲਾਂ ਦੇ ਵਿੱਚ ਇਹ ਮੰਡੀ ਬਾਹਰ ਆਈ ਹੈ, ਹੈ ਨਾ, ਇਹਦੇ 'ਚ ਵੱਡੇ ਵੀ ਪਲੇਅਰ ਹੋਣਗੇ, ਛੋਟੇ ਵੀ ਹੋਣਗੇ, ਹਰੇਕ ਤਰੀਕੇ ਦੇ ਹੋਣਗੇ, ਹੈ ਨਾ, ਜਿਵੇਂ ਆਪਣੇ ਖਾਣ ਪੀਣ 'ਚ ਮਿਲਾਵਟ ਹੈ ਜਾਂ ਇਹਦੇ 'ਚ ਵੀ ਹੋਊਗੀ, ਜਿਵੇਂ ਮੈਂ ਕੋਈ ਮੈਂ ਮਤਲਬ ਜ਼ਿਮੀਂਦਾਰ ਨਹੀਂ, ਜੇ ਮਾੜਾ ਮੋਟਾ ਵੀ ਮੈਂ ਪੜ੍ਹਿਆ ਲਿਖਿਆ,
ਤਾਂ ਮੈਨੂੰ ਵੀ ਪਰਖ ਨਹੀਂ ਹੋਊਗੀ ਹੈ ਨਾ, ਉਹ ਵਿਚਾਰੇ ਜ਼ਿਮੀਂਦਾਰ ਨੂੰ ਕਿਵੇਂ ਪਤਾ ਲੱਗੂਗਾ ਵੀ ਚੰਗੀ ਮਾੜੀ ਚੀਜ਼ ਦਾ, ਉਹ ਕਿੱਥੋਂ ਪਤਾ ਲੱਗਦਾ ਉਹਦਾ ਕੀ ਮਤਲਬ? ਕਿਉਂਕਿ ਇੱਕ ਵਾਰੀ ਮੰਨ ਕੇ ਚੱਲੋ ਤੁਸੀਂ ਲਾ ਤੀ ਕੋਈ ਚੀਜ਼ ਆਪਾਂ ਲਾ ਦਿੰਦੇ ਹਾਂ ਅਤੇ ਹੁਣ ਉਹ ਅਗਲਾ ਜਿਹੜਾ ਵੇਚਣ ਵਾਲਾ ਉਹ ਵੇਚ ਕੇ ਬਾਹਰ ਹੋ ਗਿਆ ਜੀ, ਪਰ ਉਹ ਜਿਹੜਾ ਜ਼ਿਮੀਂਦਾਰ ਵਿਚਾਰਾ ਜਿਹਨੇ ਖਰਚਾ ਕੀਤਾ ਉਹ ਤਾਂ ਗਿਆ। ਬਿਲਕੁਲ, ਇਹਦੇ ਵਿੱਚ ਬਹੁਤ ਚੀਜ਼ਾਂ ਨੇ ਜੀ, ਜ਼ਿਆਦਾਤਰ ਜਿਵੇਂ ਤੁਸੀਂ ਬੜੀ ਸੋਹਣੀ ਗੱਲ ਕੀਤੀ ਇੱਥੇ ਕਿ ਨਵੇਂ ਬੰਦੇ ਵੀ ਇਹਦੇ ਵਿੱਚ ਆਉਂਦੇ ਆ ਹੈ ਨਾ, ਕਈ ਛੋਟੇ ਪਲੇਅਰ ਨੇ ਕਈ ਵੱਡੇ ਨੇ, ਹੁਣ ਜਿਹੜੇ ਬੰਦੇ ਖੁਦ ਇਸ ਲਾਈਨ ਦੇ ਵਿੱਚ ਆਏ ਨੇ ਅਤੇ ਉਹ ਟੈਕਨੀਕਲ ਨੌਲੇਜ ਨਹੀਂ ਰੱਖਦੇ, ਈਵਨ ਕਿ ਉਹਨਾਂ ਨੂੰ ਵੀ ਇਹਦਾ ਪਤਾ ਨਹੀਂ ਲੱਗਦਾ ਕਿ ਇਹ ਲੇਟੈਸਟ ਟੈਕਨੋਲੋਜੀ ਦੀ ਚੀਜ਼ ਆ ਕਿ ਸਾਨੂੰ ਪੁਰਾਣੀ ਉਹ ਦੇ ਗਿਆ ਕੋਈ ਡੀਲਰ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ, ਅੱਗੇ ਉਹ ਉਵੇਂ ਹੀ ਵੇਚ ਜਾਂਦੇ, ਇਹ ਵੀ ਬੜਾ ਵੱਡਾ ਗੈਪ ਹੈ ਇਹਦੇ ਵਿੱਚ। ਪੁਰਾਣੀ ਚੀਜ਼ ਦੇ ਦਿੰਦੇ ਆ, ਪੁਰਾਣੀ ਚੀਜ਼ ਹੀ ਦੇ ਦਿੰਦੇ ਬਈ, ਉਹਦਾ ਕੋਈ ਜਿਵੇਂ ਦਿੱਖ ਤੋਂ ਨਹੀਂ ਪਤਾ ਲੱਗਦਾ ਕਿਉਂਕਿ ਪਾਲਚ ਪੂਲਚ ਮਾਰ ਦਿੰਦੇ ਆ। ਨਹੀਂ ਇਹਦੇ ਦੇਖੋ ਬੜਾ ਵਧੀਆ ਕਿ ਲੋਕਾਂ ਨੇ ਨਵਾਂ ਸਿਸਟਮ ਕੀਤਾ, ਹੁਣ ਜਿਹੜੇ ਪਹਿਲਾਂ ਦੇ ਮੈਗਾਵਾਟ ਪਲਾਂਟ ਲੱਗੇ ਸੀਗੇ ਜਿਨ੍ਹਾਂ ਦੀ ਉਮਰ 10-12 ਸਾਲ ਹੋ ਚੁੱਕੀ, ਕਿਉਂਕਿ ਕੰਪਨੀ ਮੈਨੂਫੈਕਚਰਿੰਗ ਦੇ ਟਾਈਮ 'ਤੇ ਡਾਟਾ ਸ਼ੀਟ ਦੇ ਵਿੱਚ ਇਹ ਲਿਖਦੀ ਆ ਕਿ ਰਫ ਜਿਹਾ ਆਈਡੀਆ ਜੇ ਆਪਾਂ ਲਈਏ ਵੀ 1% ਹਰੇਕ ਸਾਲ ਇਹਦੀ ਐਫੀਸ਼ੈਂਸੀ ਘਟੂ, ਇਹ ਘੱਟ ਬਿਜਲੀ ਪੈਦਾ ਕਰੋ। ਅੱਛਾ, ਅਤੇ ਇਸ ਲਈ 25 ਸਾਲ ਦੀ ਗਰੰਟੀ ਦਿੰਦੀ ਆ ਕੰਪਨੀ ਵੀ, ਜੇ ਅੱਜ ਨਵਾਂ ਪੈਨਲ 100% ਬਿਜਲੀ ਦਿੰਦਾ ਤਾਂ 25 ਸਾਲ ਬਾਅਦ ਉਹ 75% ਹੀ ਰਹਿ ਜੂਗਾ, ਤਾਂ 25 ਸਾਲਾਂ ਬਾਅਦ ਤੁਹਾਨੂੰ ਜਾਂ ਤਾਂ ਸਿਸਟਮ ਨੂੰ ਅਪਗ੍ਰੇਡ ਕਰਨਾ ਪਊ ਜਾਂ ਪੈਨਲ ਬਦਲੇ ਪੈਣੇ ਆ। ਹੁਣ ਦੇਖੋ ਜੀ, ਮੈਗਾਵਾਟ ਪਲਾਂਟ ਦੇ ਵਿੱਚ 10 ਜਾਂ 12 ਸਾਲ ਕੋਈ ਪੈਨਲ ਚੱਲ ਗਿਆ ਤਾਂ ਉਸ ਤੋਂ ਬਾਅਦ ਉਹਦੀ 10-12% ਤਾਂ ਘੱਟੋ ਘੱਟ ਹੀ ਐਫੀਸ਼ੈਂਸੀ ਘੱਟ ਗਈ ਨਾ, ਬਿਜਲੀ ਪੈਦਾ ਕਰਨ ਦੀ ਸ਼ਕਤੀ ਘੱਟ ਗਈ, ਅਤੇ ਫਿਰ ਉਹ ਡਿਪੈਂਡ ਕਰਦਾ ਉਹਦੀ ਸਾਂਭ ਸੰਭਾਲ 'ਤੇ ਵੀ ਉੱਥੇ ਉਹਦੀ ਸਾਂਭ ਸੰਭਾਲ ਕਿੰਨੀ ਕੁ ਹੋਈ, ਜੇ ਸਾਂਭ ਸੰਭਾਲ ਨਹੀਂ ਹੋਈ, ਉਹਨੂੰ ਪ੍ਰੋਪਰ ਧੋਤਾ ਨਹੀਂ ਗਿਆ, ਸਾਫ਼ ਨਹੀਂ ਕੀਤਾ ਗਿਆ, ਤਾਂ ਹੋ ਸਕਦਾ ਜਿਹੜੀ ਉਹਦੀ ਐਫੀਸ਼ੈਂਸੀ ਆ ਉਹ 18-20% ਵੀ ਘੱਟ ਗਈ ਹੋਵੇ, ਅਤੇ ਹੁਣ ਇੱਕ ਆਮ ਬੰਦਾ ਇਹਨੂੰ ਪਤਾ ਨਹੀਂ ਕਰ ਸਕਦਾ ਵੀ ਉਹ ਕਿੰਨਾ ਕੁ ਐਫੀਸ਼ੈਂਟ ਆ, ਕਿੰਨਾ ਕੁ ਕੰਮ ਕਰੂ, ਕਿੰਨੀ ਬਿਜਲੀ ਪੈਦਾ ਕਰੂਗਾ। ਤਾਂ ਇਸ ਸਾਲ 2023 ਦੇ ਵਿੱਚ ਇਸ ਮਾਰਕੀਟ ਦੇ ਵਿੱਚ ਇਹ ਬੜਾ ਟ੍ਰੈਂਡ ਚੱਲਿਆ, ਜਿੰਨੇ ਮੋਟਰਾਂ ਲਾਉਣ ਵਾਲੇ ਸਾਡੇ ਵੀਰ ਭਾਈ ਨੇ ਉਹ ਜ਼ਿਆਦਾਤਰ ਉਹਨਾਂ ਦੇ ਵਿੱਚੋਂ ਇਸੇ ਲਾਈਨ ਦੇ ਉੱਤੇ ਕੰਮ ਕਰੀ ਜਾਂਦੇ ਕਿ ਜੀ ਪੁਰਾਣਾ ਪੈਰੇਨਲ ਲਿਆਓ, ਲਿਆ ਕੇ ਕਿਸਾਨ ਦੇ ਲਾ ਦਿਓ, ਨਾ ਤਾਂ ਕਿਸਾਨ ਨੂੰ ਪਤਾ, ਅਤੇ ਬੇਸ਼ੱਕ ਉਹਨੂੰ ਦੱਸ ਕੇ ਲਾ ਦਿਓ ਵੀ ਜੀ ਅਸੀਂ ਤੁਹਾਡੇ ਪੁਰਾਣਾ ਲਾ ਰਹੇ ਹਾਂ, ਪਰ ਇਹ ਉਹਦੇ ਵਾਂਗੂ ਹੀ ਚੱਲੂਗਾ ਨਵੇਂ ਵਾਂਗੂ, ਕਿਉਂਕਿ ਦੇਖਦਾ ਦੇਖੋ ਜੀ ਚਮਕਦਾ ਓਮੀਆਂ ਪਾਲਸ਼ਾਂ ਪੂਲਸ਼ਾਂ ਮਾਰ ਕੇ 1 ਨੰਬਰ ਬਣਾਏ ਪਏ ਹੁੰਦੇ, ਨਵੇਂ ਨਾਲੋਂ ਵੀ ਹੋ ਸਕਦਾ ਵੱਧ ਚਮਕਦੇ ਹੋਣ, ਪਰ ਹੁਣ ਕਿਸਾਨ ਨੂੰ ਟੈਕਨੋਲੋਜੀ ਨਹੀਂ ਪਤਾ, ਨਾ ਕਿਸਾਨ ਨੂੰ ਇਹ ਪਤਾ ਕਿ ਇਹਦੀ ਪਾਵਰ ਕਿਵੇਂ ਚੈੱਕ ਕਰੀਏ ਅਸੀਂ, ਪਰ ਉਹਨਾਂ ਨੂੰ ਇਹਦਾ ਫਰਕ ਜੂਨ ਜੁਲਾਈ ਦੇ ਵਿੱਚ ਹੀ ਦੇਖਣ ਲੱਗ ਜਾਣਾ, ਕਿਉਂਕਿ ਜਿਹੜਾ ਸੈੱਲ ਆ ਉਹਨੇ ਕੰਮ ਕਰਨਾ ਜੀ ਟੈਂਪਰੇਚਰ 'ਤੇ, ਜਿਹੜਾ ਪੋਲੀ ਸੈੱਲ ਆ ਇਹ 47 ਡਿਗਰੀ ਤੱਕ ਕੰਮ ਕਰਦਾ, 46-47 ਡਿਗਰੀ। ਅੱਛਾ, ਜੇ ਉਦੋਂ ਵੱਧ ਟੈਂਪਰੇਚਰ ਵੱਧ ਗਿਆ ਤਾਂ ਇਹਦੀ ਬਿਜਲੀ ਪੈਦਾ ਕਰਨ ਦੀ ਸ਼ਕਤੀ ਘੱਟ ਜੂਗੀ, ਜਿਹਦੇ ਕਰਕੇ ਜਿਹੜੇ ਪੁਰਾਣੇ ਸੈੱਲ ਨੇ ਜਦੋਂ ਟੈਂਪਰੇਚਰ ਉੱਪਰ ਚਲੇ ਜਾਂਦਾ ਉਹਨਾਂ ਦੀ ਪ੍ਰੋਡਕਸ਼ਨ ਘੱਟ ਜਾਂਦੀ ਹੈ, ਫਿਰ ਜੂਨ ਜੁਲਾਈ ਦੇ ਵਿੱਚ ਜਿਹੜੇ ਪੁਰਾਣੇ ਪੈਨਲ ਹੋਣਗੇ ਉਹਨਾਂ 'ਤੇ ਜਿਹੜੀਆਂ ਮੋਟਰਾਂ ਲੱਗਣਗੀਆਂ ਉਹਨਾਂ ਦਾ ਪਾਣੀ ਵੀ ਉਦੋਂ ਘੱਟ ਹੋਊਗਾ, ਹਾਲਾਂਕਿ ਉਦੋਂ ਪਾਣੀ ਵਧਾਉਣਾ ਚਾਹੀਦਾ ਮੋਟਰਾਂ ਨੂੰ, ਕਿਉਂਕਿ ਧੁੱਪ ਵੱਧ ਗਈ ਆ, ਦਿਨ ਦਾ ਫੈਲਾਅ ਵੱਧ ਗਿਆ, ਸਵੇਰੇ ਜਲਦੀ ਸੂਰਜ ਆ ਜਾਂਦਾ ਸ਼ਾਮ ਤੱਕ ਲਹਿੰਦਾ ਲੇਟ ਤਾਂ ਹੀ, ਪਰ ਉਹ ਮੋਟਰਾਂ ਪਾਣੀ ਘਟਾਉਣਗੀਆਂ, ਉੱਥੇ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਹੋਣਾ। ਬਈ ਫਿਰ ਇਹਦਾ ਹੱਲ ਕਿਵੇਂ ਯਾਰ ਹੋ ਸਕਦਾ ਕੋਈ, ਇਹਦਾ ਮਤਲਬ ਕਿਤੋਂ ਸਰਕਾਰ ਦੁਆਰਾ ਜਿਵੇਂ ਸੋਨੇ 'ਤੇ ਲੱਗਿਆ ਹੁੰਦਾ ਹੋਲਮਾਰਕ, ਕੋਈ ਇਹੋ ਜਿਹੀ ਚੀਜ਼ ਹੋ ਸਕਦੀ ਹੈ ਜਾਂ ਕੁਛ ਕਿਵੇਂ ਹੋ ਸਕਦਾ? ਨਹੀਂ ਬਿਲਕੁਲ, ਇਹਦਾ ਹੱਲ ਹੈਗਾ। ਅੱਛਾ, ਕੰਪਨੀਆਂ ਇਹਦਾ ਹੱਲ ਕਰਕੇ ਦਿੰਦੀਆਂ ਨੇ, ਅਤੇ ਆਪਾਂ ਦੇਖਦੇ ਹਾਂ ਪੈਨਲ 'ਤੇ ਚੱਲਦੇ ਹਾਂ, ਅਜੋ ਆਪਾਂ ਦੇਖਦੇ ਨੇ। ਜਿਹੜੀ ਸੈੱਲ ਨੇ ਬਿਜਲੀ ਪੈਦਾ ਕਰਤੀ ਇਹ ਫਿੰਗਰਸ ਨੇ ਉਹਨੂੰ ਦੇਣੀਆਂ, ਹੁਣ ਇਹ ਫਿੰਗਰਸ ਦੇ ਟਰੈਕ ਕਿੰਨੇ ਕੁ ਸਹੀ ਨੇ, ਇਹ ਸ਼ੀਸ਼ੇ ਦੀ ਸਫਾਈ ਦੇ ਉੱਤੇ ਡਿਪੈਂਡ ਆ ਜਾਂ ਉਹਦੀ ਕਲੀਅਰਟੀ 'ਤੇ ਡਿਪੈਂਡ ਆ, ਇਹਨੂੰ ਕੋਈ ਬੰਦਾ ਖੋਲ ਹੀ ਨਹੀਂ ਸਕਦਾ ਚਾਹੇ ਇਹ ਜਿਵੇਂ ਮਰਜ਼ੀ ਖੜਾ ਰਵੇ। ਅੱਛਾ, ਐਂਟੀ ਥੈਫਟ ਮਤਲਬ ਚੋਰਾਂ ਦੇ ਵਿਰੋਧੀ ਹੈ? ਵਿਰੋਧੀ, ਕੀ ਬਾਤ ਹੈ। ਇਹਦੇ ਸਟੀਲ ਦੇ ਨਟ ਬੋਲਟ ਵੀ ਆਉਂਦੇ ਆ ਜਿਨ੍ਹਾਂ ਨੂੰ ਕਦੀ ਜਰ ਨਹੀਂ ਆਉਣੀ, ਇਹਦੇ ਨਾਲ ਵੀ ਥੋੜ੍ਹੀ ਜਿਹੀ ਕੋਸਟ ਉੱਪਰ ਜਾਂਦੀ ਹੈ, ਪਰ ਅਸੀਂ ਜਿੰਨਾ ਪੈਸਾ ਲਾਇਆ 2-2.5 ਲੱਖ ਰੁਪਇਆ ਲਾਇਆ ਉਹਨੂੰ ਬਚਾ ਸਕਦੇ ਹਾਂ। ਫਿਰ ਦੂਸਰੀ ਗੱਲ ਜੀ, ਕਈ ਕਿਸਾਨਾਂ ਦੀ ਪ੍ਰੋਬਲਮ ਆ ਵੀ ਇਹਦੇ 'ਚ ਕਰੰਟ ਆਉਂਦਾ। ਅੱਛਾ, ਪਰ ਨੋਰਮਲੀ ਇਹਦੇ ਵਿੱਚ ਕਰੰਟ ਕਈ ਵਾਰ ਆਉਂਦਾ, ਉਹ ਕਾਰਨ ਹੁੰਦਾ ਵੀ ਜਦੋਂ ਆਹ DC ਵਾਇਰ ਆ ਕਿਤੇ ਸ਼ਾਰਟ ਹੋ ਜਾਵੇ ਜਾਂ ਕਰੈਕ ਹੋ ਜਾਵੇ, ਤਾਂ ਇਹਦੀ ਸੇਫਟੀ ਬਹੁਤ ਜ਼ਰੂਰੀ ਹੈ ਜਿਹੜੀ ਨਾ ਤਾਂ ਸਾਨੂੰ ਦੱਸੀ ਜਾਂਦੀ ਹੈ ਅਤੇ ਨਾ ਹੀ ਅਸੀਂ ਕਰਵਾਉਂਦੇ।
ਸਵੇਰੇ ਸੂਰਜ ਜਿਹੜੇ ਪਾਸੇ ਚੜ੍ਹਦਾ ਇਹਨੂੰ ਉੱਧਰ ਕਰ ਦਿਓ, ਦੁਪਹਿਰ ਨੂੰ ਦੁਪਹਿਰ ਵਾਲੀ ਸਾਈਡ ਅਤੇ ਸ਼ਾਮ ਨੂੰ ਸ਼ਾਮ, ਤਿੰਨ ਵਾਰੀ ਅਗਰ ਅਸੀਂ ਇਹਨੂੰ ਘੁਮਾ ਲਈਏ ਤਾਂ ਇਹ ਬਹੁਤ ਵਧੀਆ ਬਿਜਲੀ ਪੈਦਾ ਕਰਦਾ ਅਤੇ ਅਸੀਂ ਪੂਰਾ ਪਾਣੀ ਲੈ ਸਕਦੇ ਹਾਂ।